ਕਿਹੜੀ ਜੋਬ ਮਿਲੀ ਆ ਤੇ ਕਿਸ ਤਰ੍ਹਾਂ ਅਪਲਾਈ ਕੀਤਾ ਸੀ ਸਰ ਆਨਲਾਈਨ ਜੋ ਜੋਬ ਫੇਅਰ ਦੀ ਆਇਆ ਸੀ ਨੋਟਿਸ ਉਸ ਲਿਮ ਤੇ ਮੈਂ ਅਪਲਾਈ ਕੀਤਾ ਸੀਗਾ ਮੈਂ ਮਿਨੀਮਮ 3 ਕੰਪਨੀਜ਼ ਲਈ ਅਪਲਾਈ ਕੀਤਾ ਸੀਗਾ ਬਟ ਮੈਂ ਹਜੇ ਇੱਕੋ ਹੀ ਇੰਟਰਵਿਊ ਦਿੱਤੀ ਸੀ ਪੁਖਰਾਜ ਦੇ ਵਿੱਚ ਉਸ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਹੈ ਕੀ ਸਮਝੋ ਕਿੰਨਾ ਪੈਕੇਜ ਮਿਲਿਆ ਤੇ ਕੀ ਸੀ ਜਰਾ ਸੰਕਸ਼ਿਪਤੋ ਸੀ ਸਰ ਸਟਾਰਟਿੰਗ 8 ਟੂ 10 ਦੱਸਿਆ ਉਹਨਾਂ ਨੇ ਵਿਦ ਟ੍ਰੇਨਿੰਗ ਟ੍ਰੇਨਿੰਗ ਵੀ ਦਿੱਤੀ ਜਾਏਗੀ ਤੇ ਆਫਟਰ 6 ਮੰਥ ਪ੍ਰੋਮੋਸ਼ਨ ਵੀ ਹੋਏਗੀ ਤੁਹਾਨੂੰ ਲੱਗਦਾ ਕਿ ਘਰ ਦੇ ਵਿੱਚ ਹੀ ਜੋਬ ਹੈ ਜਾਂ ਤੁਹਾਨੂੰ ਘਰ ਤੋਂ ਬਾਹਰ ਜਾਣਾ ਪਿਆ ਸਰ ਜੋ 6 ਮੰਥ ਦੀ ਟ੍ਰੇਨਿੰਗ ਹੈ ਉਹ ਲੋਕਲ ਪਟਿਆਲੇ ਵਿੱਚ ਹੀ ਪ੍ਰੋਵਾਈਡ ਹੋਏਗੀ ਮੈਨੂੰ ਮੈਂ ਪਟਿਆਲੇ ਦੀ ਹੀ ਹਾਂ ਸੋ ਮੈਨੂੰ ਈਜ਼ੀ ਰਹੇਗਾ ਆਫਟਰ ਦਿਸ ਜਦੋਂ ਪ੍ਰੋਮੋਸ਼ਨ ਹੋਏਗੀ ਤਾਂ ਸੈਲਰੀ ਪੈਕੇਜ ਵੀ ਵੱਧ ਜਾਏਗਾ ਤਾਂ ਸੋ ਅਗਰ ਮੈਨੂੰ ਆਊਟ ਆਫ ਪਟਿਆਲੇ ਵੀ ਜਾਣਾ ਪਿਆ ਤਾਂ ਕੋਈ ਮੁਸ਼ਕਿਲ ਨਹੀਂ ਆਏਗੀ ਮੈਮ ਜਿਵੇਂ ਤੁਹਾਨੂੰ 3 ਕੰਪਨੀਆਂ ਵਿੱਚ ਅਪਲਾਈ ਕੀਤਾ ਸੀ ਤੁਹਾਨੂੰ ਉਸ ਚ ਜਿਵੇਂ ਪਹਿਲੀ ਜੀ ਇੰਟਰਵਿਊ ਵਿੱਚ ਕਲੀਅਰ ਹੋ ਗਈ ਤੁਹਾਡੀ ਤਾਂ ਉਸ ਚ ਤੁਸੀਂ ਸੈਟੀਸਫਾਈਡ ਹੋ ਹਾਂਜੀ ਸਰ ਮੈਂ ਸੈਟੀਸਫਾਈ ਹਾਂ ਬਟ ਮੈਂ ਟ੍ਰਾਈ ਤਿੰਨੋਂ ਇੰਟਰਵਿਊਜ਼ ਦਵਾਂਗੀ ਕੰਪਲੀਟ ਕਰਾਂਗੀ ਮੈਂ ਸਿੰਪੀ ਸਿੰਗਲਾ ਇੱਥੇ ਇੰਪਲੋਇਮੈਂਟ ਆਫੀਸਰ ਪਟਿਆਲਾ ਐਂਡ ਸਾਡੇ ਕੋਲ ਅੱਜ ਇੱਥੇ ਲਗਭਗ 1000 ਵੈਕੈਂਸੀਜ਼ ਹੈਗੀਆਂ ਨੇ ਜਿਹਦੇ ਲਈ ਇੰਪਲੋਇਰਸ ਆਏ ਨੇ ਇੰਟਰਵਿਊਜ਼ ਲੈਣ ਦੇ ਲਈ ਅਤੇ ਹੁਣ ਤੱਕ 200 ਇੰਟਰਵਿਊਜ਼ ਹੋ ਚੁੱਕੀਆਂ ਨੇ ਜਿਹਦੇ ਵਿੱਚ 50 ਬੱਚਿਆਂ ਦੀ ਸਿਲੈਕਸ਼ਨ ਹਾਲੇ ਤੱਕ ਹੋਈਆਂ ਨੇ ਐਂਡ ਜਿਵੇਂ ਹੁਣ ਪਿਕਅਪ ਕਰ ਰਿਹਾ ਹੈਗਾ ਉਮੀਦ ਹੈਗੀ ਹੈ ਕਿ ਅਸੀਂ ਪਹਿਲਾਂ ਹੀ ਸਟੈਗਰਡ ਟਾਈਮਿੰਗਸ 'ਤੇ ਬੱਚਿਆਂ ਨੂੰ ਬੁਲਾਇਆ ਹੋਇਆ ਹੈਗਾ ਕਿਉਂਕਿ ਕੋਵਿਡ ਕਾਰਨ ਇਸ ਵਾਰੀ ਇਹ ਓਪਨ ਜੋਬ ਫੇਅਰ ਨਹੀਂ ਰੱਖਿਆ ਸੀ ਜਿਨ੍ਹਾਂ ਨੇ ਪੋਰਟਲ ਦੇ ਉੱਪਰ ਪਹਿਲਾਂ ਹੀ ਅਪਲਾਈ ਕੀਤਾ ਰਜਿਸਟਰ ਕੀਤਾ ਅਤੇ ਉਹੀ ਬੱਚੇ ਜਿਹੜੀ ਕੰਪਨੀ ਦੇ ਵਿੱਚ ਉਹਨਾਂ ਨੇ ਅਪਲਾਈ ਕੀਤਾ ਉਹਨਾਂ ਨੂੰ ਹੀ ਬੁਲਾਇਆ ਗਿਆ ਹੈਗਾ ਅਤੇ ਉਹਨਾਂ ਦੀ ਵੀ ਟਾਈਮ ਸਲੋਟਿੰਗ ਕੀਤੀ ਗਈ ਹੈਗੀ ਕਿ ਸਾਡੇ ਨਾਲ 9:30 ਤੋਂ 10:30 ਕਿੰਨੇ ਬੱਚਿਆਂ ਨੇ ਆਉਣਾ ਹੈ 10:30 ਟੂ 11:30 ਕਿੰਨੇ ਬੱਚਿਆਂ ਨੇ ਆਉਣਾ ਹੈਗਾ ਉਸੇ ਹਿਸਾਬ ਨਾਲ ਬੱਚੇ ਇੱਥੇ ਆ ਰਹੇ ਨੇ ਅਤੇ ਸ਼ਾਮ 5 ਵਜੇ ਤੱਕ ਇਹ ਜੋਬ ਫੇਅਰ ਚੱਲੇਗਾ ਮੈਡਮ ਗੱਲ ਕੀਤੀ ਹੈ ਪੰਜਾਬ ਸਰਕਾਰ ਦਾ ਵਾਅਦਾ ਸੀ ਘਰ ਘਰ ਨੌਕਰੀ ਦੇਣਾ ਤੁਸੀਂ ਪੰਜਾਬ ਸਰਕਾਰ ਨੂੰ ਜਿਹੜਾ ਇਹ ਰੋਜ਼ਗਾਰ ਮੇਲਾ ਲਗਾਇਆ ਗਿਆ ਕਿੰਨੇ ਕੋ ਕੰਪਨੀ ਆਏ ਨੇ ਕਿ ਪ੍ਰਾਈਵੇਟ ਕੰਪਨੀ ਆਏ ਨੇ ਕਿ ਸਰਕਾਰੀ ਨੇ ਕਿ ਜਿਹੜੀ ਜੋਬ ਦਿੱਤੀ ਜਾ ਰਹੀ ਹੈ ਸਟੂਡੈਂਟ ਨੂੰ ਉਹ ਸਰਕਾਰੀ ਹੋਊਗੀ ਜਾਂ ਪ੍ਰਾਈਵੇਟ ਹੋਊਗੀ ਇੱਥੇ ਪ੍ਰਾਈਵੇਟ ਜੋਬਸ ਹੀ ਦਿੱਤੀਆਂ ਜਾ ਰਹੀਆਂ ਨੇ ਜਿਸ ਵਿੱਚ ਅੱਛੀਆਂ ਕੰਪਨੀਜ਼ ਆਈਆਂ ਨੇ ਜਿਵੇਂ ਐਟਲੀਅਰ ਆਟੋਮੋਬਾਈਲਸ ਹੈਗੀ ਹੈ ਜੀ ਐਸ ਅਲੋਇਜ਼ ਦਾ ਨਵਾਂ ਪਲਾਂਟ ਸੈਟਅਪ ਹੋਇਆ ਹੈ ਜੀ ਐਸ ਅਲੋਇਜ਼ ਨੂੰ ਵੀ ਬਹੁਤ ਬੱਚੇ ਚਾਹੀਦੇ ਹੈਗੇ ਨੇ ਇਸ ਤੋਂ ਇਲਾਵਾ ਯੂਰੇਕਾ ਫੋਰਬਸ ਜਿਲੇਟ ਇੰਡੀਆ ਮਦਰਸਨ ਸੂਮੀ ਮੈਟਰੋ ਟਾਇਰਸ ਇਹਦੇ ਲਈ ਵੀ ਇੰਟਰਵਿਊਜ਼ ਹੋ ਰਹੀਆਂ ਨੇ ਫਿਰ ਅਕਾਲ ਅਕੈਡਮੀ ਵਾਲੇ ਸਾਡੇ ਨਾਲ ਜੁੜੇ ਨੇ ਜਿਨ੍ਹਾਂ ਨੂੰ ਟੀਚਰਸ ਚਾਹੀਦੇ ਨੇ ਅਤੇ ਉਹ ਟੀਚਰਸ ਲਈ ਇੱਥੇ ਟੀਚਰਸ ਸਿਲੈਕਸ਼ਨ ਕਰਨ ਦੇ ਲਈ ਇੱਥੇ ਆਏ ਨੇ ਅਤੇ ਇਸ ਤੋਂ ਇਲਾਵਾ ਜਿਵੇਂ ਪੋਸਟਲ ਸਰਕਾਰੀ ਪੋਸਟਲ ਡਿਪਾਰਟਮੈਂਟ ਹੈਗਾ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਕਿ ਸਾਡੇ ਨਾਲ ਜੁੜ ਕੇ ਜਿਹੜੇ ਉਹਨਾਂ ਨੇ ਏਜੰਟਸ ਰੱਖਣੇ ਹੁੰਦੇ ਨੇ ਉਹ ਵੀ ਸਾਡੇ ਨਾਲ ਜੁੜ ਕੇ ਇੱਥੋਂ ਦੀ ਏਜੰਟਸ ਸਿਲੈਕਟ ਕਰਨ ਦੇ ਲਈ ਆਏ ਹੈਗੇ ਨੇ ਮੈਂ ਸਟੂਡੈਂਟਾਂ ਦੀ ਗੱਲ ਕੀਤੀ ਜਾਵੇ ਕਿ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਸਟੂਡੈਂਟ ਦਾ ਗੱਲ ਸੀ 8-9 ਹਜ਼ਾਰ ਰੁਪਏ ਦੀ ਜਿਹੜੀ ਨੌਕਰੀ ਮਿਲ ਰਹੀ ਹੈ ਕੀ ਸਟੂਡੈਂਟ ਸੰਤੁਸ਼ਟ ਹੋ ਜਾਣਗੇ ਇਸ ਜੋਬ ਨੂੰ 8-9 ਹਜ਼ਾਰ ਦੀ ਜਿਹੜੀ ਨੌਕਰੀ ਹੈਗੀ ਹੈ ਆਪਾਂ ਨੂੰ ਇਹ ਮੰਨ ਕੇ ਚੱਲਣਾ ਪੈਣਾ ਕਿ ਸ਼ੁਰੂਆਤ ਤਾਂ ਕਿਤੇ ਨਾ ਕਿਤੇ ਕਰਨੀ ਪੈਣੀ ਹੈਗੀ ਹੈ ਜੇ ਤੁਹਾਨੂੰ ਲੋਕਲ ਜੋਬ ਮਿਲ ਰਹੀ ਹੈਗੀ ਹੈ ਤਾਂ 8-9 ਹਜ਼ਾਰ ਵੀ ਮਾੜਾ ਨਹੀਂ ਹੈਗਾ ਹੈ ਤਾਂ ਥੋੜ੍ਹਾ ਬਟ ਜੇ ਆਪਾਂ ਕਹੀਏ ਕਿ ਬਾਹਰ ਜਾ ਕੇ ਰਹਿਣਾ ਹੈ ਅਤੇ ਬੱਚੇ ਨੂੰ ਆਪਣੇ ਰਹਿਣ ਦੇ ਖਾਣ ਪੀਣ ਦੇ ਖਰਚੇ ਵੀ ਕੱਢਣੇ ਪੈਂਦੇ ਨੇ ਫਿਰ ਆਪਾਂ ਕਹਿੰਦੇ ਹਾਂ ਕਿ ਥੋੜ੍ਹਾ ਹੈਗਾ ਬਟ ਜੇ ਤੁਸੀਂ ਆਪਣੇ ਘਰ 'ਚ ਹੀ ਰਹਿ ਕੇ ਲੋਕਲ ਜੋਬ ਕਰ ਰਹੇ ਹੋ ਤਾਂ ਮੇਰੇ ਹਿਸਾਬ ਨਾਲ ਸ਼ੁਰੂਆਤ ਕਿਤੇ ਨਾ ਕਿਤੇ ਕਰਨੀ ਪੈਣੀ ਹੈਗੀ ਹੈ ਅਤੇ ਆਪਾਂ ਨੂੰ ਕਰਨੀ ਚਾਹੀਦੀ ਵੀ ਹੈਗੀ ਹੈ ਕਿਉਂਕਿ ਇੱਕ ਐਕਸਪੀਰੀਅੰਸ ਗੇਨ ਕਰਦੇ ਹਾਂ ਆਪਾਂ ਫਿਰ ਉਸ ਤੋਂ ਬਾਅਦ ਉਹ ਐਕਸਪੀਰੀਅੰਸ ਗੇਨ ਕਰਕੇ ਉਹਦੇ ਬੇਸਿਸ ਤੇ ਹੀ ਆਪਾਂ ਵੱਡੀ ਕੰਪਨੀ ਦੇ ਵਿੱਚ ਹਾਇਰ ਪੈਕੇਜ ਦੇ ਉੱਪਰ ਜਾਂਦੇ ਹਾਂ ਮੈਡਮ ਕਿੰਨੇ ਕੁ ਸਟੂਡੈਂਟਾਂ ਦੀ ਉਮੀਦ ਜਿਹੜੇ ਨੇ ਅੱਜ ਨੌਕਰੀ ਲੈ ਕੇ ਜਿਹੜੇ ਨੇ ਸੰਤੁਸ਼ਟ ਹੋ ਜਾਣਗੇ ਤੁਹਾਨੂੰ ਕਿੰਨੀ ਕੁ ਆਸਾ ਹੈ ਕੋਈ ਰਿਕਾਰਡ ਹੈਗਾ ਤੁਹਾਡੇ ਕੋਲ ਇਸ ਤਰ੍ਹਾਂ ਦਾ ਸਾਡੀ ਦੇਖੋ 1000 ਜੇ ਵੈਕੈਂਸੀਜ਼ ਹੈਗੀ ਆ ਤਾਂ ਇੰਨੇ ਬੱਚਿਆਂ ਨੇ ਅਪਲਾਈ ਵੀ ਕੀਤਾ ਹੈਗਾ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਬੱਚੇ ਇੱਥੇ ਆਉਣ ਸਾਰੇ ਹੀ ਇੰਟਰਵਿਊ ਦੇਣ ਅਤੇ ਸਾਰੇ ਹੀ ਸਿਲੈਕਟ ਹੋ ਕੇ ਜਾਣ ਪਰੰਤੂ ਕੋਵਿਡ ਦਾ ਟਾਈਮ ਹੈਗਾ ਅਤੇ ਕੁਝ ਬੱਚੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਬਾਹਰਲੇ ਜ਼ਿਲ੍ਹਿਆਂ 'ਚੋਂ ਸਾਡੇ ਕੋਲ ਅਪਲਾਈ ਕੀਤਾ ਹੈਗਾ ਉਹਨਾਂ 'ਚੋਂ ਕਿੰਨੇ ਕੁ ਬੱਚੇ ਆਉਂਦੇ ਨੇ ਇਹ ਤਾਂ ਜਿਵੇਂ ਜਿਵੇਂ ਹੁਣ ਜੋਬ ਫੇਅਰ ਪ੍ਰੋਗਰੈਸ ਕਰੇਗਾ ਅਤੇ ਜਿਹੜਾ ਰੋਜ਼ਗਾਰ ਮਿਲੇਗਾ ਪੰਜਾਬ ਸਰਕਾਰ ਨੂੰ ਕਿੱਦਾਂ ਦੀ ਕੰਪਨੀ ਬੁਲਾਈ ਅਸੀਂ ਆਹ ਜਿਹੜਾ ਹੈਗਾ ਇੰਪਲੋਈਜ਼ ਬੁਲਾਏਗਾ ਸੀ ਜਿਵੇਂ ਤੁਸੀਂ ਦੇਖਿਆ ਜੀ ਐਸ ਅਲੋਇਸ ਸੀਗੀ 10 ਕੰਪਨੀ ਆ ਰੱਖੀ ਹੈਗੀ 1000 ਇੱਕ ਇੰਪਲੋਇਮੈਂਟ ਦਾ ਸਾਡਾ ਟੀਚਾ ਹੈ ਕੋਸ਼ਿਸ਼ ਹੈ ਕਿ ਬੱਚੇ ਚੰਗੇ ਹੋਣ ਬੱਚੇ ਸਕਿੱਲਫੁਲ ਹੋਣ ਕੋਸ਼ਿਸ਼ ਇਹ ਕਰਤੇ ਕਿ ਬੱਚਿਆਂ ਨੂੰ ਪਹਿਲੇ ਤੋਂ ਵੀ ਅਸੀਂ ਜਿਹੜਾ ਹੈਗਾ ਥੋੜ੍ਹਾ ਸੈਂਸੀਟਾਈਜ਼ ਕਰੀਏ ਕਿਸ ਤਰ੍ਹਾਂ ਦੀ ਕੰਪਨੀ ਹੈ ਵਾਟ ਸੋਰਟ ਆਫ ਰਿਕੁਆਇਰਮੈਂਟ ਦੇ ਹੈ ਔਰ ਹੁਣ ਤੱਕ ਜਦ ਤੱਕ ਮੈਂ ਆਇਆ ਸੀਗਾ 50 ਬੱਚੇ ਜਿਹੜੇ ਹੈਗਾ ਸਿਲੈਕਟ ਵੀ ਹੋ ਚੁੱਕੇ ਹੈਗੇ ਚੰਗੀ ਗੱਲ ਹੈ ਤਾਂ ਅਸੀਂ ਆਸ ਕਰਦੇ ਹਾਂ ਨੇੜੇ ਤੇੜੇ ਅਸੀਂ 450 ਔਰ ਅਗਰ ਸਾਰੇ ਬੱਚੇ ਚੰਗੇ ਨਿਕਲੇ ਔਰ ਇਹ ਇੰਪਲੋਇਰਸ ਜਿਹੜੇ ਹੈਗੇ ਥੋੜ੍ਹੇ ਜਿਹੇ ਔਰ ਵਧਾ ਸਕਦੇ ਹਾਂ ਜਿਵੇਂ ਅਸੀਂ ਰਿਕੁਐਸਟ ਕਰਕੇ ਆਏ ਕੋਸ਼ਿਸ਼ ਕਰਾਂਗੇ ਅਸੀਂ 500 ਜਾਂ 600 ਦਿਨ ਵਿੱਚ ਟੱਚ ਕਰੀਏ ਤੁਹਾਨੂੰ ਇੱਕ ਸਰ ਕੱਲ੍ਹ ਕਿਸਾਨਾਂ ਦਾ ਪੰਜਾਬ ਭਰ ਦੇ ਵਿੱਚ ਧਰਨਾ ਹੈ ਉਹਦੇ ਲਈ ਕਿੱਦਾਂ ਪ੍ਰਬੰਧ ਕੀਤੇ ਗਏ ਨੇ ਸਰ ਕੱਲ੍ਹ ਸਾਡੀ ਜੁਆਇੰਟ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੋ ਚੁੱਕੀ ਹੈ ਪੁਲਿਸ ਦੇ ਨਾਲ ਅੱਜ ਜਿਵੇਂ ਰੇਲ ਲੋਕੋ ਦੀ ਗੱਲ ਚੱਲ ਰਹੀ ਸੀਗੀ ਕੱਲ੍ਹ ਜਿਹੜਾ ਹੈਗਾ ਅਗੇਨ ਸੜਕ ਵੀ ਜਿਹੜਾ ਹੈਗਾ ਇਹ ਰੋਕਣਗੇ ਤਾਂ ਕਿਸਾਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਰਾਬਤਾ ਕੀਤਾ ਉਹਨਾਂ ਨੂੰ ਅਸੀਂ ਇਹੀ ਕਿਹਾ ਹੈਗਾ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਪੀਸਫੁਲੀ ਰੱਖੋ ਬਾਕੀ ਸਾਡੇ ਵੱਲੋਂ ਪੁਲਿਸ ਦੇ ਵੱਲੋਂ ਡਾਕਟਰਸ ਦੀ ਟੀਮ ਲਗਾਈ ਗਈ ਹੈ ਕਿ ਟ੍ਰੈਫਿਕ ਡਾਈਵਰ